ਆਪਣਾ ਸ਼ੋਪਤ ਕਾਮਰੇਡ ਜੋ ਸੰਘਰਸ਼ਾਂ ਦਾ ਜੁਝਾਰੂ ਨੇਤਾ ਸ਼ੋ ਭਾਈ ਉਹਨੇ ਇੰਨੀ ਮਿਹਨਤ ਕਰਕੇ ਆਪਣਾ ਕੈਂਡੀਡੇਟ ਹੈ। ਆਪਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣਾ ਹੈ, ਵੱਡੀ ਲੀਡ ਲੈਣੀ ਹੈ। ਤੇ ਬਾਕੀ ਜਿਹੜੇ ਦੂਜੇ ਕੈਂਡੀਡੇਟ ਹੈ ਉਹ ਜੇ ਕੋਈ ਚਾਹੇ ਮੇਰੇ ਨਾਲ ਡਿਬੇਟ ਕਰ ਸਕਦਾ, ਮੈਂ ਉਹਨਾਂ ਦੇ ਪੈਰ ਫੜ ਲੂੰਗਾ। ਜੇ ਇੱਕ ਪੁਆਇੰਟ ਵੀ 100 ਚੋਂ ਇੱਕ ਪੁਆਇੰਟ ਵੀ ਸ਼ੋਪਤ ਜੀ ਘਟ ਜਾਣ ਤਾਂ ਕੋਈ ਕਮੀ ਆ ਜੇ ਤਾਂ ਵੇਖੋ ਭਰਾਵੋ, ਹੱਥ ਬੰਨ ਕੇ ਸਾਰੀਆਂ ਸੰਗਤਾਂ ਅੱਗੇ ਬੇਨਤੀ ਹੈ ਕਿ ਸ਼ੋਪਤ ਮੇਘਵਾਲ ਜੋ ਉਹਨੂੰ ਵੋਟਾਂ ਪਾਓ, ਕਿਉਂਕਿ ਜੁਝਾਰੂ ਨੇਤਾ ਜਿਹੜੇ ਆਪਣੇ ਸੰਘਰਸ਼ਾਂ ਆਵਜ ਦੀ ਆਪਣੀਆਂ ਕੋਈ ਹੈ ਲਾਗ ਡਾਟ, ਉਹ ਛੋਟੇ ਇਲੈਕਸ਼ਨਾਂ 'ਚ ਆਪਾਂ ਕੱਢ ਲਾਂਗੇ। ਪਰ ਵੱਧ ਤੋਂ ਵੱਧ ਵੋਟਾਂ ਪਾ ਕੇ ਸ਼ੋਪਤ ਨੂੰ ਵੇਖੋ ਭਰਾਵੋ, ਪਾਣੀ ਘਟ ਗਿਆ, 1900 ਹੋ ਗਿਆ। 7 ਤਰੀਕ ਤੋਂ ਵੋਟਾਂ ਪੈਣ ਤੋਂ ਬਾਅਦ ਪਾਣੀ ਘਟ ਜਾਣਾ। ਇਹਨੂੰ ਸ਼ੇਰ ਨੂੰ ਜਿਤਾ ਦਿਓ, ਇਹ ਗੱਜੂਗਾ। ਹਜੇ ਅੱਧੀ ਮੂੰਗੀ ਕਿਸਾਨਾਂ ਦੀ ਪਈ ਹੈ ਤੇ ਇਹਨੂੰ ਜਿਤਾ ਦਿਓ। 24 ਤਰੀਕ ਨੂੰ ਧਰਨਾ ਅਸੀਂ ਫੇਰ ਠੋਕ ਦੇਣਾ, ਸੱਦ ਲਾਂਗੇ ਐਸੀ ਨੂੰ, ਕਲੈਕਟਰ ਨੂੰ, ਸਭ ਨੂੰ। ਸਾਡੀ ਮੂੰਗੀ ਤੇਰਾ ਪਿਓ ਲਊਗਾ। ਤੇ ਤੁਸੀਂ ਮੇਰੇ ਬਾਈ ਵੱਧ ਤੋਂ ਵੱਧ ਵੋਟਾਂ ਪਾ ਕੇ ਸ਼ੋਪਤ ਮੇਘਵਾਲ ਨੂੰ ਕਾਮਯਾਬ ਕਰੋ ਜੇ ਕਿਸਾਨੀ ਬਚਾਉਣੀ ਹੈ। ਨਹੀਂ ਵੇਖ ਲਓ, ਕਿਸਾਨੀ ਨਹੀਂ ਬਚਣੀ, ਕਿਉਂਕਿ ਦੋਨਾਂ ਸਰਕਾਰਾਂ ਨੂੰ ਆਪਾਂ ਬਹੁਤ ਚਿਰ ਦੇ ਵੇਂਦੇ ਆਉਣੇ ਆ, ਕਾਂਗਰਸ ਬੀਜੇਪੀ। ਇਹ ਤਾਂ ਜਿਹੜਾ ਵਿਧਾਨ ਸਭਾ ਨਾ ਜੈਪੁਰ, ਇਹ ਤਾਂ ਬਿੱਲੀ ਦਾ ਘੋਗਰਾ ਹੈ। ਜਿਹੜਾ ਸਤਾਲਾ ਬੰਦਾ ਜਿੱਤ ਕੇ ਜਾ ਵੜਿਆ ਉਹ ਘੋਗਰੇ 'ਚ ਵੜ ਜੂਗਾ, ਉਹ ਆਪਣੀ ਨਹੀਂ ਸੁਣਦਾ। ਇਹਨੇ ਸ਼ੇਰ ਨੇ ਇੱਥੇ ਹੀ ਗੱਜਣਾ, ਉੱਥੇ ਮੀਟਿੰਗ ਤੇ ਜਾਣਾ ਮਹੀਨੇ ਬਾਅਦ। ਤੇ ਮੇਰੀ ਅਪੀਲ ਸਾਰੇ ਹੱਥ ਬੰਨ ਕੇ ਬੇਨਤੀ ਹੈ ਤੇ ਮੇਰੀ ਅਪੀਲ ਸੁਣੋ, ਇਹ ਮੁੜ ਕੇ ਵੇਲਾ ਨਹੀਂ ਆਉਣਾ। ਇਹ 5 ਸਾਲਾਂ ਤੋਂ ਵੇਲਾ ਮਿਲਦਾ ਭਰਾਵੋ। ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਹੱਥ ਜੋੜ ਕੇ, ਸਾਰੇ ਚੌਧਰੀ ਜੋ ਵੀ ਜਿੰਨੇ ਵੀ ਭਰਾ ਮੇਰੇ, ਸਾਰੇ ਭਰਾਵਾਂ ਨੂੰ ਮੇਰੀ ਬੇਨਤੀ ਹੈ, ਜਿੰਨੇ ਵੋਟਰ ਰਾਜਸਥਾਨ ਵਿਧਾਨ ਸਭਾ ਦੇ, ਇਹ ਮੌਕਾ ਫੇਰ ਨਹੀਂ ਆਉਣਾ ਭਰਾਵੋ। ਤੇ ਮਸਾਂ 5 ਸਾਲਾਂ ਤੋਂ ਆਇਆ, ਤਿੰਨ ਸਾਲ ਲਗਾਤਾਰ ਇਹਨਾਂ ਨੇ ਸੰਘਰਸ਼ ਕੀਤਾ। ਇਹਦੇ ਸੰਘਰਸ਼ ਦਾ ਮੁੱਲ ਪਾਓ ਚਾਰੇ ਦਾ। ਇਮਾਨਦਾਰ ਸੱਚਾ ਬੰਦਾ ਹੈ। ਬਸ ਇਹਨੂੰ ਇਹਨਾਂ ਗੱਲਾਂ ਨੂੰ ਵੇਂਦੇ ਹੋਏ ਕਿਸਾਨੀ ਨੂੰ ਬਚਾਉਣਾ ਹੈ। ਮਜ਼ਦੂਰ ਭਰਾਵੋ, ਜੇ ਤੁਸੀਂ ਆਪਦੇ ਹੱਕ ਲੈਣੇ ਆ ਮਜ਼ਦੂਰੀ ਦੇ, ਦਿਹਾੜੀ ਤੁਹਾਨੂੰ ਕੁਛ ਨਹੀਂ ਆਉਂਦੀ, 250 ਦਿਹਾੜੀ ਸਰਕਾਰ ਦਾ ਹੈ, ਤੁਹਾਨੂੰ ਆਉਂਦੇ 80 ਰੁਪਏ। ਮਜ਼ਦੂਰ, ਕਿਸਾਨ ਤੇ ਵਪਾਰੀ ਭਰਾਵੋ, ਤੁਸੀਂ ਵੀ ਸਮਝ ਲਓ, ਬਥੇਰੇ ਤੁਹਾਡੇ ਦੇ ਬਿੱਲ ਭਰਾਉਂਦੇ ਆ ਇਹ। ਤੁਸੀਂ ਇਹਨਾਂ ਨੂੰ ਪਾਓ ਵੋਟਾਂ ਪਾ ਕੇ ਜਿਤਾਓ। ਮੇਰੀ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।